पंजाब सरकार दा नशा खत्म करन दा दावा एक बार फिर होया झूठा साबित। अज भी पंजाब च शरेआम नशा विक रहा। यह जो तस्वीरां तुसी अपनी टीवी स्क्रीन ते देख रहे हो ये तरनतारन दे सरहदी खेतर थाना खालड़ा दे पिंड विरम दियां ने, जिथे एक परिवार ते उस वक्त दुखां दा पहाड़ टुटा जदों परी जवानी च नशे दे टीके ने घर दा चिराग बुझा दिता। मीडिया नाल गलबात करदिआं पिंड दे कुछ मुहतवर ने जानकारी दी कि लवप्रीत सिंह पुत्र गुरदेव सिंह जो कि अज सवेरे घरों करीब 8 बजे काम लई गया सी, पर बाद विच परिवार नूं करीब 10 बजे दस्सिआ गया कि तुहाडा मुंडा पहुविंड दे सरपंच राज सिंह दी बंबी दे नशे दा टीका लगाउण कारण मरिया पिआ है। काला जी इहदा नां ते लवप्रीत सिंह आ, उतरा काला काला हुंदे आ ते इहने मतलब उमर ते सारी 20 साल ही बणदी आ, इहदा मतलब तकरीबन 96 दा जन्म आ, 22 साल उमर बणदी आ जी। ते टीका ही लाया ते टीका ला के मौत हो गई। किन्ने के टाइम दी गल है जदों मतलब कि इहना दी डेथ? सारा हुण तुसीं हिसाब ला लो वी हुण कितना हुण टाइम, मतलब 9-10 दी ला लो, 9-10 ही ला लो, इत्थे 8 बजे काम नहीं किया। ते मतलब मंग करदे आ वी जिहड़ियां जिहड़ी सरकार आंदी आ वी नशा बंद हो गया, सानूं दस्से वी किथे बंद होया। इह 5 मिंट मैं मेरे वेंदे पुलिया नूं गए आ ते उत्थों लई के ते 10 मिंटां च इह आ गए आ पुलिया नूं, इह मेरे लागों लंघे सड़क तों, वध तों वध 5 मिंट नहीं लगे, 5 मिंटां बाद आ गए आंदे अहीं खत्म करता। खत्म कितने करता इन्हां ने? कल जे परसों 4 दिन नहीं होए डल मुंडा मरिया, अज इहदी डैथ हो गई आ, कि सरकारां दी खत्म हो गया? क्वंटलां नाल इह ते किलोआं नाल दस्सदे, मैं ना क्वंटलां नाल वी गंढिया, जिन्ना मर्जी ले लो। सरकार नूं सोचना चाहीदा इहदे बारे, कुछ ना कुछ सोचण वी, घर घर मुंडे मंदे, अज मेरा अज इहनां दा बच्चा मरिया, भलके साडे बच्चे दी वारी आ। जिहड़ा कोई आंदा ना वी मैं चुप कीता रहिणा, जिन्ना मर्जी चुप कर जो, तुहानूं खीर कूणा पैणा जदों तुहाडे घर अग लगी उदों कूआंगे कि ना, जो साडे घर लगी अहीं कूआंगे, अहीं आने वी अहीं उदों कूणा जो साडे घर अग लगी, बगाने घर लगी उन्हां चिर अहीं नहीं कूणा। सरकार नूं चाहीदा कुछ ना कुछ करे, अहीं कहिंदे हाथ जोड़ के बेनती आ सरकारां के वी कुछ ना कुछ करो। सब तों जे उतरे मारना फिर सारिआं नूं मार दो, एक वड्डो एक बंदे लाई जाओ ते सारिआं नूं मार दो, ते कुछ ना कुछ इहदे बारे सोचणा पऊगा। जे नहीं सोचणा ते फिर रोज़ दिहाड़ी इलैक्शनां दे विच इन्ने इन्ने वड्डे वादे करदे आ ਵੀ ਅਸੀਂ ਨਸ਼ਾ ਖਤਮ ਕਰਤਾ, ਨਸ਼ਾ ਖਤਮ ਕਰਤਾ, ਕੀਤਾ ਕਿੱਥੇ ਆ? ਜਿੰਨੇ ਮਰਜ਼ੀ ਸਟੋਰਾਂ ਤੋਂ ਗੋਲੀਆਂ ਮਿਲਦੀਆਂ ਕਿੱਥੋਂ ਨਹੀਂ ਮਿਲਦੀ, ਅਤੇ ਆਹ ਦੂਜਾ ਮਰਾ ਤੁਸੀਂ ਲੈ ਲਓ, ਜਿੰਨੀ ਮਰਜ਼ੀ ਸਮੈਕ ਲੈ ਲਓ, ਕਿਲੋਆਂ ਨਾਲ ਸਮੈਕ ਕੱਲੀ ਆ, ਇਹ ਆਉਂਦੇ ਪਾਈਆਂ ਨਾਲ ਵੇਖਦੀ ਆ, ਕੋਈ ਆਉਂਦਾ ਕਿੰਨੇ ਵੇਖਦੀ ਆ, ਮੈਂ ਨਾ ਕਿਲੋਆਂ ਨਾਲ ਵੇਖਦੀ ਆ, ਕੁਆਂਟਲਾਂ ਨਾਲ ਵੇਖਦੀ ਆ। ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਜਾ ਕੇ ਵੇਖਿਆ ਤਾਂ ਘਟਨਾ ਵਾਲੀ ਥਾਂ ਉੱਪਰ ਚਾਰੇ ਪਾਸੇ ਸਰਿੰਜਾਂ ਖਿਲਰੀਆਂ ਹੋਈਆਂ ਸਨ ਅਤੇ ਕੋਲ ਹੀ ਲਵਪ੍ਰੀਤ ਦੀ ਲਾਸ਼ ਪਈ ਹੋਈ ਸੀ। ਉਹਨਾਂ ਨੇ ਸਰਕਾਰ ਉੱਪਰ ਰੋਸ ਪ੍ਰਗਟ ਕਰਦਿਆਂ ਕਿਹਾ ਕਿ ਮੌਜੂਦਾ ਸਰਕਾਰ ਨਸ਼ੇ ਨੂੰ ਠੱਲ ਪਾਉਣ 'ਚ ਪੂਰੀ ਨਾਕਾਮ ਰਹੀ ਹੈ, ਜਿਸ ਦਾ ਨਤੀਜਾ ਨੌਜਵਾਨ ਦੀ ਮੌਤ ਨੇ ਸਾਫ਼ ਕਰ ਦਿੱਤਾ ਹੈ। ਉਹਨਾਂ ਨੇ ਚੋਣ ਕਮਿਸ਼ਨ ਅਤੇ DC ਤਰਨ ਤਾਰਨ ਤੋਂ ਮੰਗ ਕੀਤੀ ਹੈ ਕਿ ਨਸ਼ੇ ਨੂੰ ਰੋਕਣ ਲਈ ਸਖ਼ਤ ਤੋਂ ਸਖ਼ਤ ਕਦਮ ਉਠਾਏ ਜਾਣ ਤਾਂ ਜੋ ਕਿਸੇ ਹੋਰ ਘਰ ਦਾ ਚਿਰਾਗ ਨਾ ਬੁੱਝ ਸਕੇ। ਵਜ੍ਹਾ ਦੇ ਵੀਰ ਜੀ ਦੱਸਣ ਵਾਲੀ ਰਹਿ ਹੀ ਨਹੀਂ ਗਈ, ਸਾਰਿਆਂ ਲੋਕਾਂ ਨੂੰ ਪਤਾ ਕਿਸੇ ਗੱਲ ਦੇ ਵੱਸ ਦੇ ਵਿੱਚ ਹੈਗੀ ਨਹੀਂ। ਜਿੰਨੀਆਂ ਵੀ ਗੱਲਾਂ ਹੋਣਡੀਆਂ ਸਰਕਾਰਾਂ ਕਹਿੰਦੀਆਂ ਵੀ ਅਸੀਂ ਨਸ਼ਾ ਖਤਮ ਕਰਤਾ, ਮੈਨੂੰ ਮੈਂ ਨਸ਼ਾ ਤਾਂ ਖਤਮ ਨਹੀਂ ਹੋਇਆ, ਸਾਡੇ ਨੌਜਵਾਨ ਜਿੰਨੇ ਵੀਰ ਆ ਬੇਮਿਸਾਲ ਉਹ ਖਤਮ ਹੋ ਰਿਹਾ। ਇਹ ਇੱਥੇ ਸੜਕ ਦੇ ਉੱਤੇ ਬੈਠਾ ਇਹ ਮੁੰਡਾ ਮੋਟਰਸਾਈਕਲ 'ਤੇ ਦੱਸਦੇ ਆਉਣ ਡਿਆ, ਆਉਂਦੇ ਆਉਂਦੇ ਨੂੰ ਜੀ ਕੀਤਾ ਕਿਤੇ ਟੀਕਾ ਲਾ ਲਿਆ ਉੱਥੇ ਮੋਟਰਸਾਈਕਲ ਤੋਂ, ਉਹ ਤੋਂ ਨਾਲ ਟੀਕਾ ਲਾਉਂਦਿਆਂ ਸਾਰੇ ਮੋਟਰਸਾਈਕਲ ਤੋਂ ਡਿੱਗ ਪਿਆ, ਸੂਈ ਨਹੀਂ ਪੁੱਟੀ ਗਈ। ਇਹ ਬਹੁਤ ਜ਼ਿਆਦਾ ਸਰਕਾਰ ਨੇ ਆਖਿਆ ਵੀ ਅਸੀਂ ਨਸ਼ਾ ਖਤਮ ਕੀਤਾ, ਨਸ਼ਾ ਤਾਂ 1% ਵੀ ਖਤਮ ਨਹੀਂ ਹੋਇਆ। ਮੈਨੂੰ ਉਮੀਦ ਆ ਵੀ ਇਹ 100 ਤੋਂ 110% ਤੱਕ ਵੱਧ ਚੁੱਕਾ ਵਾ, ਇੰਨਾ ਨਸ਼ਾ ਹੋ ਚੁੱਕਾ। 15-15 ਮਿੰਟਾਂ ਪਿੱਛੋਂ ਮੁੰਡੇ ਨਸ਼ੇ ਵਾਲੇ ਟੀਕੇ ਲਾਉਂਦੇ ਆ, ਸਮਾਈਕਾਂ ਲਿਆਉਂਦੇ ਆ, ਪਤਾ ਨਹੀਂ ਕਿੱਥੋਂ ਲਈ ਉਹਦੇ ਆ, ਕੀ ਕਰਦੀਆਂ। ਕਿਸੇ ਸਰਕਾਰ ਤੋਂ ਅੱਜ ਤੱਕ ਕੋਈ ਨਹੀਂ ਬੰਦ ਆ, ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲਿਆ। ਪ੍ਰਸ਼ਾਸਨਿਕ ਅਧਿਕਾਰੀਆਂ ਤੋਂ ਕੀ ਮੰਗ? ਪ੍ਰਸ਼ਾਸਨ ਅਧਿਕਾਰੀਆਂ ਤੋਂ ਕੀ ਮੰਗ ਕਰਦੇ? ਪ੍ਰਸ਼ਾਸਨ ਅਧਿਕਾਰੀ ਤਾਂ ਆਪ ਰਲੇ ਹੋਏ ਆ, ਜਿੱਥੇ ਵੀ ਕਿਤੇ ਵੇਖੋ ਪ੍ਰਸ਼ਾਸਨ ਅਧਿਕਾਰੀ ਆਪ ਰਲੇ ਆ। ਕੋਈ ਵੀ ਪ੍ਰਸ਼ਾਸਨ ਅਧਿਕਾਰੀ ਕੋਈ ਕੰਮ ਨਹੀਂ ਜ਼ੋਰ ਨਾਲ ਕਰਨ ਡਿਆ, ਹਰ ਥਾਂ 'ਤੇ ਇਹੋ ਕੁਝ ਹੀ ਹੋ ਰਿਹਾ। ਦੂਜੇ ਪਾਸੇ ਮੀਡੀਆ ਨਾਲ ਗੱਲਬਾਤ ਕਰਦੇ ਆ SHO ਅਮਰਜੀਤ ਕੁਮਾਰ ਦਾ ਕਹਿਣਾ ਹੈ ਕਿ ਲੜਕੇ ਦੇ ਪਿਤਾ ਗੁਰਦੇਵ ਸਿੰਘ ਦੇ ਬਿਆਨ ਦਿੱਤਾ ਹੈ ਕਿ ਮੇਰਾ ਲੜਕਾ ਲਵਪ੍ਰੀਤ ਸਿੰਘ ਨਸ਼ੇ ਦੇ ਆਦੀ ਸੀ, ਪਰ ਉਸਨੇ ਨਸ਼ੇ ਦੀ ਲੱਤ ਛੱਡੀ ਦਿੱਤੀ ਸੀ ਜਿਸ ਕਰਕੇ ਉਹ ਕਮਜ਼ੋਰ ਹੋ ਗਿਆ ਸੀ, ਤਾਂ ਪਿੰਡ ਆਉਂਦਿਆਂ ਉਹਨੂੰ ਘਬਰਾਹਟ ਹੋਈ ਤੇ ਰਸਤੇ ਵਿੱਚ ਪੱਠੇ ਵਾਲਿਆਂ ਦੀ ਬੰਬੀ ਤੇ ਪਾਣੀ ਪੀਣ ਗਿਆ ਤਾਂ ਉਸਦੀ ਹਾਰਟ ਅਟੈਕ ਨਾਲ ਮੌਤ ਹੋ ਗਈ। ਇਸ ਲਈ ਅਸੀਂ ਕੋਈ ਵੀ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ। ਇਹ ਸਰਦਾਰ ਗੁਰਦੀਪ ਸਿੰਘ ਦਾ ਲੜਕਾ ਸੀਗਾ, ਉਹਨੇ ਸਾਨੂੰ ਦੱਸਿਆ ਬਿਆਨ ਕਰਾਉਂਦਾ ਸੀਗਾ, ਪਹਿਲਾਂ ਉਹ ਬਿਆਨ ਨਹੀਂ ਕਰਵਾਇਆ, ਉਹਨੇ ਕਹਿੰਦਾ ਬਿਆਨ ਨਹੀਂ ਕੋਈ ਕਰਾਉਣਾ, ਕਹਿੰਦਾ ਵੀ ਮੇਰਾ ਲੜਕਾ ਜਿਹੜਾ ਪਹਿਲਾਂ ਨਸ਼ਾ ਕਰਦਾ ਸੀਗਾ ਅਤੇ ਹੁਣ ਉਹ ਛੱਡ ਬੈਠਾ ਸੀਗਾ ਅਤੇ ਨਸ਼ਾ ਕੋਈ ਨਹੀਂ ਕਰਦਾ ਹੁਣ, ਅਤੇ ਹੁਣ ਉਹਦੀ ਦਵਾਈ ਵੀ ਚੱਲਦੀ ਸੀ ਅਤੇ ਉਹ ਘਬਰਾਹਟ ਹੋ ਗਈ, ਜਿਸਮਾਨੀ ਤੌਰ 'ਤੇ ਕਾਫੀ ਕਮਜ਼ੋਰ ਹੋ ਗਿਆ ਸੀ। ਅੱਛਾ ਜੀ। ਉਹਦਾ ਕੰਮਕਾਰ 'ਤੇ ਜਾਂਦਾ ਸੀਗਾ, ਕੰਮਕਾਰ 'ਤੇ ਅੱਜ ਜਾ ਰਿਹਾ ਸੀ, ਜਾਂਦੇ ਜਾਂਦੇ ਉਹ ਰਸਤੇ ਵਿੱਚ ਉਹਨੂੰ ਘਬਰਾਹਟ ਹੋਈ ਹੈ ਅਤੇ ਉਹ ਪਾਣੀ ਪੀਣ ਵਾਸਤੇ ਕਿ ਬੰਬੀ ਆ ਲਾਗੇ ਕੋਈ ਇਹਦੇ ਆਪਣੇ ਕੀ ਦੂਜੀ ਭੱਠੇ ਵਾਲਿਆਂ ਦੀ ਉੱਥੇ ਗਿਆ ਆ ਅਤੇ ਉਹ ਕੋਈ ਮੋਟਰਸਾਈਕਲ ਦੇ ਉੱਤੋਂ ਹੀ ਨਹੀਂ ਉਤਰਿਆ ਗਿਆ ਅਤੇ ਘਬਰਾਹਟ ਹੋਈ, ਉੱਤੋਂ ਉੱਤਰਦੇ ਉੱਤਰਦੇ ਉਹਦਾ ਬਸ ਹਾਰਟ ਅਟੈਕ ਹੋਣ ਕਰਕੇ ਉਹਦੀ ਮੌਤ ਹੋ ਗਈ ਆ। ਉਹ ਕਹਿੰਦੇ ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ ਅਤੇ ਨਾ ਹੀ ਕੋਈ ਸਟੇਟਮੈਂਟ ਕਰਾਉਣੀ ਆਪਾਂ, ਅਤੇ ਉਹਨਾਂ ਨੇ ਆਪਣੀ ਕੀ ਉਹ
ਡੈੱਡ ਬੋਡੀ ਜਿਹੜੀ ਜਾ ਕੇ ਸਸਕਾਰ ਕਰਤਾ। ਚੱਕਦੇ ਟੀਵੀ ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈੱਲ ਆਈਕਨ 'ਤੇ ਕਲਿੱਕ ਕਰਨਾ ਨਾ ਭੁੱਲਿਓ।